दंदा हक्कां नीले फोड़दा फराटा अल्लड़ा कवारियां भी लैंदियां ने झाका। ਹੈਲੋ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਤੁਹਾਡਾ ਆਪਣਾ ਦੋਸਤ ਨਿਸ਼ਾਨ ਸੰਧੂ ਮੇਰੇ YouTube ਚੈਨਲ ਤੇ ਤੁਹਾਡਾ ਬਹੁਤ ਸਵਾਗਤ ਹੈ। ਜੇ ਤੁਸੀਂ ਅਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਬੈਲ ਆਈਕਨ ਬਟਨ ਪ੍ਰੈਸ ਕਰੋ ਤਾਂ ਕਿ ਤੁਹਾਨੂੰ ਨੋਟੀਫਿਕੇਸ਼ਨਸ ਮਿਲ ਸਕਣ ਸਭ ਤੋਂ ਪਹਿਲਾਂ। ਹਾਂਜੀ ਫਰੈਂਡਸ, ਅਗਰ ਤੁਸੀਂ ਵੀ ਆਪਣੇ ਕਿਸੇ ਸੰਦ ਦੀ ਫ੍ਰੀ ਐਡ ਮੇਰੇ YouTube ਚੈਨਲ ਤੇ ਲਵਾਉਣਾ ਚਾਹੁੰਦੇ ਹੋ ਤਾਂ ਆਪਣੇ ਸੰਦ ਦੀਆਂ 8 ਤੋਂ 10 ਫੋਟੋਜ਼ ਤੇ ਇੱਕ ਛੋਟੀ ਜਿਹੀ ਵੀਡੀਓ ਕਲਿੱਪ ਬਣਾ ਕੇ ਮੇਰੇ WhatsApp ਨੰਬਰ 9592923149 ਤੇ ਸੈਂਡ ਕਰੋ। ਹਾਂਜੀ ਫਰੈਂਡਸ, ਸਕਰੀਨ ਤੇ ਤੁਸੀਂ ਵੇਖ ਰਹੇ ਹੋ ਫੋਰਡ 3600 ਟਰੈਕਟਰ ਜੋ ਕਿ ਪੂਰੀ ਤਰ੍ਹਾਂ ਅੰਦਰੋਂ ਬਾਹਰੋਂ ਮੋਡੀਫਾਈ ਕੀਤਾ ਗਿਆ, 2K ਪੇਂਟ ਕੀਤਾ ਗਿਆ ਜੀ ਟੌਪ ਕੁਆਲਿਟੀ ਦਾ। ਬਾਕੀ ਇੰਜਨ ਗੇਅਰ ਦਾ ਕੰਮ ਵੀ ਟੋਟਲੀ ਕੀਤਾ ਗਿਆ। ਇਸ ਤੋਂ ਇਲਾਵਾ ਸਾਰੇ ਪਾਰਟਸ ਜਿੱਦਾਂ ਟਾਇਰ, ਬੰਪਰ, ਮਡਗਾਰਡ, ਪਾਇਦਾਨ, ਲਿੰਕਾਂ, ਹੁੱਕ ਵਗੈਰਾ ਸਾਰੇ ਨਵੇਂ ਲੱਗੇ ਹੋਏ ਆ। ਇਸ ਤੋਂ ਇਲਾਵਾ ਫਾਈਬਰ ਛਤਰੀ ਤੇ ਮਿਊਜ਼ਿਕ ਸਿਸਟਮ ਵੀ ਨਵਾਂ ਲਾਇਆ ਗਿਆ ਜੀ। ਟਰੈਕਟਰ ਦਾ ਮਾਡਲ ਹੈ ਜੀ 1988 ਤੇ ਇਹ ਟਰੈਕਟਰ ਤਿਆਰ ਹੋਇਆ ਖੜਾ ਬਾਬਾ ਸਿੱਧ ਟਰੈਕਟਰ ਵਰਕਸ਼ਾਪ ਸੇਲਬਰਾਂ ਵਾਲਿਆਂ ਕੋਲ ਬਠਿੰਡੇ ਦੇ ਵਿੱਚ। ਇੱਥੇ 1,70,000 ਤੋਂ ਲੈ ਕੇ 4.5 ਲੱਖ ਤੱਕ ਟੌਪ ਦਾ ਫੋਰਡ ਤਿਆਰ ਕੀਤਾ ਜਾਂਦਾ। ਬਾਬਾ ਸਿੱਧ ਟਰੈਕਟਰ ਵਰਕਸ਼ਾਪ ਸੇਲਬਰਾਂ ਨਾਮ ਤੇ ਵਰਕਸ਼ਾਪ ਆ ਬਠਿੰਡੇ ਵਿੱਚ ਵੀਰਾਂ ਦੀ। ਜੇ ਤੁਸੀਂ ਇਸ ਫੋਰਡ ਨੂੰ ਪਰਚੇਜ਼ ਕਰਨਾ ਚਾਹੁੰਦੇ ਹੋ ਜਾਂ ਆਪਣਾ ਪੁਰਾਣਾ ਫੋਰਡ ਮੋਡੀਫਾਈ ਕਰਵਾਉਣਾ ਚਾਹੁੰਦੇ ਹੋ ਜਾਂ ਹੋਰ ਤਿਆਰ ਹੋਇਆ ਖਰੀਦਣਾ ਚਾਹੁੰਦੇ ਹੋ ਤਾਂ ਵੀਰਾਂ ਦੇ ਨਾਲ 6292177011 ਤੇ ਕੰਟੈਕਟ ਕਰੋ। ਹਾਂਜੀ ਫਰੈਂਡਸ, ਅੱਜ ਦੀ ਵੀਡੀਓ ਵਿੱਚ ਬਸ ਇੰਨਾ ਹੀ। ਹੋਰ ਵਹੀਕਲ ਸੇਲ ਦੀਆਂ ਵੀਡੀਓਜ਼ ਤੇ ਮੋਡੀਫਾਈਡ ਟਰੈਕਟਰਸ ਦੀਆਂ ਵੀਡੀਓਜ਼ ਵੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਬੈਲ ਆਈਕਨ ਬਟਨ ਪ੍ਰੈਸ ਕਰੋ।